ਕਿ 16 ਮਈ ਦਿਨ ਵੀਰਵਾਰ ਨੂੰ ਮਹਾਮਈ ਦੇ ਜਯੰਤੀ ਮਹੋਤਸਵ ਤੇ ਪਹੁੰਚ ਕੇ ਮਹਾਮਈ ਦਾ ਆਸ਼ੀਰਵਾਦ ਲਓ, ਆਪਣੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲੋਗੋ। ਜੈ ਮਾਤਾ ਜੀ। नमस्कार, आप देख रहे हैं वीकेंड रिपोर्ट और मैं हूं काजल तिवारी। जय माता दी। आपको बता दें कि 16 मई को जो है बंगला मुखी जयंती मनाई जाएगी हमारे जलंधर सिटी में, और हमारे साथ जो इस टाइम मौजूद है नवजोत जी, इनके साथ बातचीत करेंगे कि वो हमें डिटेल में बताएंगे कि कैसे जो आयोजन किया जाएगा और किस तरीके से कौन कौन सी रस्में जो है माता जी की जाएंगी। नमस्कार सर। नमस्कार जी, मैं नवजीत भारद्वाज जी। माँ बंगला मुखी धाम गुलमोर सिटी, ਜਿਹੜਾ ਕਿ ਲੰਮਾ ਪਿੰਡ ਚੌਂਕ ਦੇ ਨਜ਼ਦੀਕ ਸਥਿਤ ਹੈ, ਮਾਂ ਦੇ ਇਸ ਭਵਯ ਮੰਦਰ ਦੇ ਵਿੱਚ ਜਿਹੜਾ 16 ਮਈ ਨੂੰ ਮਾਂ ਬਗਲਾ ਮੁਖੀ ਜਯੰਤੀ ਮਹੋਤਸਵ ਦਾ ਆਯੋਜਨ ਕੀਤਾ ਜਾ ਰਿਹਾ, ਉਹਦੇ ਉਪਲਕਸ਼ 'ਚ ਦੱਸਣਾ ਚਾਹੁੰਦਾ ਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਵੇਰੇ 6:30 ਵਜੇ ਤੋਂ ਹਵਨ ਯੱਗ ਇੱਕ ਵਿਸ਼ਾਲ ਸ਼ੁਰੂ ਹੋਏਗਾ, ਜਿਸ 'ਚ 1.25 ਲੱਖ ਆਹੁਤੀ ਡਲੇਗੀ। ਔਰ ਮਹਾਮਾਈ ਦੀ ਕਿਰਪਾ ਦੇ ਨਾਲ ਪਿਛਲੇ ਲਗਾਤਾਰ 8-10 ਸਾਲ ਤੋਂ ਜਿਸ ਤਰ੍ਹਾਂ ਆਯੋਜਨ ਕੀਤਾ ਜਾ ਰਿਹਾ, ਔਰ ਇਹ ਪੰਜਾਬ ਲੈਵਲ ਦਾ ਫੰਕਸ਼ਨ ਹੁੰਦਾ ਹੈ। ਸਭ ਤੋਂ ਪਹਿਲਾਂ ਹਵਨ ਯੱਗ ਹੋਏਗਾ, ਉਸ ਤੋਂ ਉਪਰੰਤ ਮਾਂ ਨੂੰ ਭੋਗ ਲੱਗਣਗੇ, ਲੰਗਰ ਭੰਡਾਰੇ ਸ਼ੁਰੂ ਹੋਣਗੇ, ਔਰ ਸਵੇਰੇ ਲਗਭਗ 10 ਵਜੇ ਤੋਂ ਜਿਹੜੇ ਵਿਭਿੰਨ ਪ੍ਰਕਾਰ ਦੀਆਂ ਜਿਹੜੀਆਂ ਪਾਰਟੀਆਂ ਧਾਰਮਿਕ ਜਿਹੜੇ ਗਾਇਕ ਨੇ ਉਹ ਮਹਾਮਾਈ ਨੂੰ ਆਪਣੇ ਗੀਤਾਂ ਦੇ ਨਾਲ, ਆਪਣੇ ਭਜਨਾਂ ਦੇ ਨਾਲ ਰਜਾਉਣਗੇ, ਔਰ ਸੰਗਤਾਂ ਨੂੰ ਮਹਾਮਾਈ ਦੇ ਨਾਮ ਦੇ ਨਾਲ ਨਿਹਾਲ ਕਰਨਗੇ। ਪ੍ਰੋਗਰਾਮ ਸਾਰਾ ਹੀ ਬੜ ਚੜ ਕੇ ਸ਼ਾਮਿਲ ਹੋਣ ਵਾਲਾ, ਔਰ ਪਰਿਵਾਰ ਦੇ ਨਾਲ ਪਹੁੰਚੋ, ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ। ਸਰ, ਤੁਸੀਂ ਦੱਸਿਆ ਕਿ ਜੋ ਪ੍ਰੋਗਰਾਮ ਸਟਾਰਟ ਹੋ ਰਿਹਾ 12 ਤੋਂ, ਤੇ ਇਹਦੇ ਵਿੱਚ ਜੋ ਹਲਦੀ ਮਹਿੰਦੀ ਦੀਆਂ ਰਸਮਾਂ ਵੀ ਕੀਤੀ ਜਾਣਗੀਆਂ। ਹਾਂਜੀ ਮੈਡਮ, 12 ਤਰੀਕ ਨੂੰ ਸਭ ਤੋਂ ਪਹਿਲਾਂ ਸ਼ੁਰੂਆਤ ਹੋਏਗੀ ਰਵੀਵਾਰ ਸ਼ਾਮ ਨੂੰ, ਜਿਹੜੇ ਹਨੂੰਮਾਨ ਜੀ ਦੇ ਸਵਰੂਪ ਹੈ ਉਹ ਗੁਲਮੋਹਰ ਸਿਟੀ ਦਾ ਪੂਰਾ ਸਾਂਝੇ ਫੇਰੀ ਦੇ ਰੂਪ ਦੇ ਵਿੱਚ ਜਿਸ ਤਰ੍ਹਾਂ ਪਿਛਲੇ ਸਾਲਾਂ ਤੋਂ ਕਰਦੇ ਆ ਰਹੇ ਹਾਂ, ਚੱਕਰ ਲਗਾਉਣਗੇ ਔਰ ਪੂਰੀਆਂ ਸੰਗਤਾਂ ਨੂੰ ਉਤਸ਼ਾਹਿਤ ਕਰਨਗੇ, ਔਰ ਮਹਾਮਾਈ ਦੇ ਜਿਹੜੇ ਮੇਲੇ ਦੇ ਵਿੱਚ ਸ਼ਾਮਿਲ ਹੋਣ ਦਾ ਇੱਕ ਸੱਦਾ ਵੀ ਦਿੱਤਾ ਜਾਏਗਾ ਸਮਾਜ ਨੂੰ ਕਿ ਮਹਾਮਾਈ ਦਾ ਜਿਹੜਾ ਮੇਲਾ ਹੈ ਉਹ ਸ਼ੁਰੂ ਹੈ ਔਰ 16 ਤਰੀਕ ਨੂੰ ਮਹਾਮਾਈ ਦਾ ਮੇਲਾ ਹੈ। ਠੀਕ ਹੈ ਸਰ, ਤੇ ਮੈਂ ਜਾਣਨਾ ਚਾਹੁੰਦੀ ਥੋੜੀ ਜਿਹੀ ਜੋ ਸਾਡੇ ਮਾਤਾ ਜੀ ਦੀ ਹਿਸਟਰੀ ਹੈ ਉਸ ਦੇ ਬਾਰੇ ਥੋੜਾ ਤੁਸੀਂ ਦੱਸ ਸਕਦੇ ਹੋ ਕਿ ਕਦੋਂ ਦਾ ਸਟਾਰਟਅਪ ਹੋਇਆ ਮੰਦਿਰ ਦਾ ਐਂਡ ਕਿਵੇਂ ਸਟਾਰਟ ਕੀਤਾ ਗਿਆ, ਉਹ ਥੋੜੀ ਜਿਹੀ ਹਿਸਟਰੀ। ਮਾਂ ਬਗਲਾ ਮੁਖੀ ਜੀ ਦੇ ਬਾਰੇ ਚ ਦੱਸਣਾ ਚਾਹੁੰਦਾ ਜੀ, ਅਸ਼ਟਮ ਮਹਾਵਿਦਿਆ ਹੈ ਔਰ ਪਿਤਾਂਬਰ ਧਾਰੀ ਹੈ, ਪੀਤ ਵਰਣ ਹੈ, ਸ਼੍ਰੀ ਸਰੋਵਰ ਦੇ ਵਿੱਚ ਜਿਹਨੂੰ ਆਪਾਂ ਹਰਿਦਰਾ ਸਰੋਵਰ ਕਹਿੰਦੇ, ਉੱਤੋਂ ਮਹਾਮਾਈ ਦਾ ਪ੍ਰਾਦੁਰਭਾਵ ਹੋਇਆ, ਔਰ ਹਰ ਸਾਲ ਮਹਾਮਾਈ ਦੀ ਜਿਹੜੀ ਜਯੰਤੀ ਮਹੋਤਸਵ ਹੈ ਉਹ ਮਨਾਇਆ ਜਾਂਦਾ ਹੈ। ਔਰ ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਮਾਰਣ ਮੋਹਨ ਵਸ਼ੀਕਰਨ ਚਾਟਨ ਕੀਲਨ ਵਿਦਵੇਸ਼ਨ ਸਤੰਭਨ ਦੀ ਅਧਿਸ਼ਟਾਤਰੀ ਦੇਵੀ ਹੈ, ਪੁਰਾਤਨ ਕਾਲ ਤੋਂ ਹੀ ਇਹਨਾਂ ਦੀ ਪੂਜਾ ਦਾ ਵਿਧਾਨ ਹੈ, ਵੱਡੇ ਵੱਡੇ ਰਾਜਿਆਂ ਨੇ ਮਹਾਰਾਜਿਆਂ ਨੇ ਰਾਜ ਰਾਜੇਸ਼ਵਰੀ ਨਾਮ ਤੋਂ ਇਹਨਾਂ ਦੀ ਪੂਜਾ ਕੀਤੀ ਔਰ ਇੱਕ ਸਪੈਸ਼ਲ ਬ੍ਰਾਹਮਣ ਰੱਖੇ ਹੈ। ਅੱਜ ਦੇ ਇਤਿਹਾਸ ਦੇ ਵਿੱਚ ਵੀ ਮਹਾਰਾਜਾ ਪਟਿਆਲਾ ਨੇ ਵੀ ਇੱਕ ਬ੍ਰਾਹਮਣ ਸਪੈਸ਼ਲ ਰੱਖਿਆ, ਔਰ ਰਾਜ ਰਾਜੇਸ਼ਵਰੀ ਜਿਹੜਾ ਮੰਦਿਰ ਹੈ ਮਹਾਂਕਾਲੀ ਮੰਦਿਰ ਪਟਿਆਲਾ ਦੇ ਵਿੱਚ ਸਥਿਤ ਹੈ, ਉਹਨਾਂ ਦਾ ਹੀ ਇਹ ਰੂਪ ਹੈ ਮਾਤਾ ਬਗਲਾ ਮੁਖੀ ਜੀ ਦੀ। ਇਹ ਕੋਰਟ ਕਚਹਿਰੀ ਦੇ ਮਾਮਲਿਆਂ ਤੋਂ ਬਹੁਤ ਕਿਰਪਾ ਕਰਦੇ ਹੈ ਔਰ ਆਪਣੇ ਬੱਚਿਆਂ ਦੀ ਬੜੀ ਫੇਵਰ ਕਰਦੇ ਹੈ। ਠੀਕ ਹੈ ਸਰ, ਤੁਸੀਂ ਜਿਹੜੇ ਹਮਾਰੇ ਭਕਤ ਜਣ ਹੈਗੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ? ਮੈਂ ਇਹੀ ਸੰਦੇਸ਼ ਦੇਣਾ ਚਾਹੁੰਦਾ ਕਿ ਉਸ ਦਿਨ ਪੀਲੇ ਕੱਪੜੇ ਡਾਲੋ ਔਰ ਜੋ ਸਨਾਤਨ ਦੀ ਪੱਧਤੀ ਹੈ ਹਵਨ ਯੱਗ 'ਚ ਆਹੁਤੀ ਡਾਲਣ ਦੀ, ਮੰਦਰ ਪਰਿਸਰ 'ਚ ਪਹੁੰਚੋ, ਹਵਨ ਯੱਗ 'ਚ ਆਹੁਤੀਆਂ ਡਾਲੋ, ਆਪਣੇ ਲਈ, ਆਪਣੇ ਸਮਾਜ ਲਈ, ਆਪਣੇ ਪਰਿਵਾਰ ਲਈ ਮਹਾਮਾਈ ਤੋਂ ਆਪਣੀ ਉੱਨਤੀ ਮੰਗੋ ਔਰ ਆਪਣੇ ਸਰੀਰਕ ਕਸ਼ਟ, ਮਾਨਸਿਕ ਕਸ਼ਟ ਤੇ ਆਰਥਿਕ ਕਸ਼ਟ
ਦੂਰ ਕਰਨ ਦੀ ਬੇਨਤੀ ਕਰੋ। ਜੈ ਮਾਂ ਬਗਲਾ ਮੁਖੀ ਜੀ, ਫਿਰ ਇੱਕ ਵਾਰ ਤੋਂ ਇਹੀ ਸਾਰਿਆਂ ਨੂੰ ਸੰਦੇਸ਼ ਹੈ ਕਿ 16 ਮਈ ਦਿਨ ਵੀਰਵਾਰ ਨੂੰ ਮਹਾਮਈ ਦੇ ਜਯੰਤੀ ਮਹੋਤਸਵ ਤੇ ਪਹੁੰਚ ਕੇ ਮਹਾਮਈ ਦਾ ਆਸ਼ੀਰਵਾਦ ਲਓ, ਆਪਣੇ ਆਪਣੇ ਪਰਿਵਾਰ ਦੀ ਸੁੱਖ ਸ਼ਾਂਤੀ ਲਵੋ। ਜੈ ਮਾਤਾ ਜੀ।